ਸਾਬਰ ਵਗੈਰਾ ਤਾਂ ਬਹੁਤ ਆ ਜੀ ਇੱਥੇ। ਇਹਦਾ ਤੁਹਾਨੂੰ ਕਈ ਵਾਰ ਦਿਨ ਵੇਲੇ ਵੀ ਆ ਰਸਤੇ ਕ੍ਰੋਸ ਕਰਦੇ ਆ ਟੱਕਰ ਜਾਣਗੇ। ਸ਼ਾਮ ਨੂੰ ਤਾਂ ਤੁਸੀਂ ਦੇਖੋਗੇ ਇੱਥੇ ਡਾਰਾਂ ਦੀਆਂ ਡਾਰਾਂ ਹੁੰਦੀਆਂ ਆਲੇ ਦੁਆਲੇ। ਆ ਸਾਰੇ ਟਾਪੂ ਆ ਜਿੰਨੇ ਆ ਦੇਖੋ ਵੱਖਰੇ ਵੱਖਰੇ ਜਿੰਨੇ ਵੀ ਹੁਸ਼ਿਆਰਪੁਰ ਦੇ ਡੈਮ ਆ ਉਹਨਾਂ ਦੇ ਵਿੱਚ ਜਿਹੜਾ ਨਾਮ ਆਉਂਦਾ ਆ ਸਲੇਰਨ ਡੈਮ। ਆਮਲਾ ਐਨ ਪੱਕਾ ਪਿਆ ਐਨ ਦੇਖੋ ਆਮਲੇ ਦਾ ਰੰਗ ਪੱਕ ਕੇ ਐਨ ਦੇਖੋ ਕਿਸ ਕਲਰ ਦਾ ਹੋ ਗਿਆ ਆਮਲਾ। ਇਹ ਦੇਸੀ ਆਮਲਾ ਆ ਸਾਰਾ। ਗੁੱਡ ਮਾਰਨਿੰਗ ਗਾਇਸ, ਵੈਲਕਮ ਟੂ ਮਾਈ ਨਿਊ ਵਲੌਗ। ਹੋਰ ਸੁਣਾਓ, ਸਭ ਵਧੀਆ ਜੀ? ਅੱਜ ਅਸੀਂ ਤੁਹਾਨੂੰ ਲੈ ਕੇ ਜਾ ਰਹੇ ਹਾਂ ਜੀ ਸਲੇਰਨ ਡੈਮ, ਜਿਹੜਾ ਕਿ ਹੁਸ਼ਿਆਰਪੁਰ ਤੋਂ 15 ਕਿਲੋਮੀਟਰ ਪੈ ਜਾਂਦਾ ਜੀ ਮਾਤਾ ਚਿੰਤਪੁਰਨੀ ਰੋਡ 'ਤੇ। ਅਤੇ ਇਹ ਇੱਕ ਬਹੁਤ ਪਿਆਰਾ ਡੈਮ ਆ ਜਿਹੜਾ ਕਿ ਜੰਗਲ ਨਾਲ ਚਾਰੋਂ ਪਾਸੇ ਘਿਰਿਆ ਹੋਇਆ ਆ। ਤੁਸੀਂ ਹੁਣ ਇੱਥੇ ਦਾ ਵੀ ਆਲੇ ਦੁਆਲੇ ਦਾ ਵਿਊ ਦੇਖੋਗੇ ਤਾਂ ਇੰਨਾ ਪਿਆਰਾ ਆ ਰਸਤੇ ਦਾ। ਅਤੇ ਬਾਕੀ ਅਸੀਂ ਤੁਹਾਨੂੰ ਰਸਤਾ ਵੀ ਦਿਖਾਉਂਦੇ ਜਾਵਾਂਗੇ। ਬਾਕੀ ਤੁਸੀਂ ਸਾਰੇ ਜਾਣਦੇ ਹੀ ਆ ਕਿ ਜਿਹੜਾ ਇੱਕ ਹੁਸ਼ਿਆਰਪੁਰ ਆ ਇਹ ਇੱਕ ਫੋਰੈਸਟ ਏਰੀਆ ਹੀ ਆ ਆਲੇ ਦੁਆਲੇ ਸਾਰਾ ਟੋਟਲੀ। ਅਤੇ ਇੱਥੇ ਇਹ ਡੈਮਾਂ ਨਾਲ ਭਰਿਆ ਹੋਇਆ ਆ, ਬਹੁਤ ਤਰ੍ਹਾਂ ਦੇ ਡੈਮ ਆ ਇੱਥੇ ਜਿਹੜੇ ਅਸੀਂ ਤੁਹਾਨੂੰ ਪਹਿਲਾਂ ਦਿਖਾਏ ਵੀ ਆ। ਅਤੇ ਬਾਕੀ ਇਹ ਡੈਮ ਰਹਿ ਗਿਆ ਸੀ ਇੱਕ, ਅਤੇ ਇਹ ਵੀ ਦਿਖਾ ਰਹੇ ਹਾਂ। ਇਸ ਤੋਂ ਬਾਅਦ ਅਸੀਂ ਤੁਹਾਨੂੰ ਇੱਕ ਹੋਰ ਡੈਮ ਆ ਉਹ ਵੀ ਪੂਰੇ ਜੰਗਲ ਦੇ ਵਿੱਚ ਆ ਜਿਸ ਤਰ੍ਹਾਂ ਇਹ ਡੈਮ ਆ ਉਹ ਵੀ ਦਿਖਾਵਾਂਗੇ। ਹੁਣ ਸਾਡੇ ਨਾਲ ਵੀਡੀਓ ਦੇ ਐਂਡ ਤੱਕ ਜੁੜੇ ਰਹੋ ਤਾਂ ਕਿ ਅਸੀਂ ਤੁਹਾਨੂੰ ਰਸਤੇ ਦੇ ਆਉਂਦੇ ਵਿਊ ਦਿਖਾਉਂਦੇ ਜਾਈਏ। ਆ ਲਓ ਜੀ ਦੇਖੋ, ਅਸੀਂ ਹੁਣ ਟਰਨ ਕਰ ਲਿਆ ਮੇਨ ਹਾਈਵੇ ਤੋਂ ਮਾਤਾ ਚਿੰਤਪੁਰਨੀ ਰੋਡ ਤੋਂ ਰਾਈਟ ਹੈਂਡ 'ਤੇ। ਅਤੇ ਹੁਣ ਆਲੇ ਦੁਆਲੇ ਦਾ ਦੇਖੋ ਵਿਊ ਕਿੰਨਾ ਪਿਆਰਾ ਵਿਊ ਆ। ਤੁਸੀਂ ਦੇਖੋਗੇ ਆਹ ਦੇਖੋ ਕਿਸ ਤਰ੍ਹਾਂ ਦੇ ਦਰਖਤ ਆ, ਚਾਰੇ ਪਾਸੇ ਜੰਗਲੀ ਜੰਗਲ ਆ। ਅਤੇ ਆਹ ਰੋਡ ਆ ਬਿਲਕੁਲ ਸਾਹਮਣੇ ਜਿਹੜਾ ਅਸੀਂ ਤੁਹਾਨੂੰ ਦਿਖਾਉਂਦੇ ਜਾਵਾਂਗੇ। ਅਤੇ ਬਾਕੀ ਮੈਂ ਤੁਹਾਨੂੰ ਦੱਸ ਦਿੰਦਾ ਇੱਥੇ ਸੰਡੇ ਵਾਲੇ ਦਿਨ ਬਹੁਤ ਦੁਨੀਆ ਆਉਂਦੀ ਆ ਹੁਸ਼ਿਆਰਪੁਰ ਦੇ ਵੀ ਆਲੇ ਦੁਆਲੇ ਦੇ ਵੀ ਕਾਫੀ ਪਿਕਨਿਕ ਮਨਾਉਣ ਵਾਸਤੇ। ਤੁਸੀਂ ਸੰਡੇ ਵਾਲੇ ਦਿਨ ਇੱਥੇ ਆਓਗੇ ਤਾਂ ਤੁਹਾਨੂੰ ਇਹ ਰੋਡ ਜਿਹੜਾ ਆ ਗੱਡੀਆਂ ਦਾ ਭਰਿਆ ਮਿਲੇਗਾ। ਅਤੇ ਇੱਥੇ ਜਾਨਵਰ ਵੀ ਕਾਫੀ ਆ, ਤੁਹਾਨੂੰ ਦੱਸ ਦਈਏ ਕਿ ਆਮ ਹੀ ਤੁਹਾਨੂੰ ਮਿਲਣਗੇ। ਸਾਬਰ ਵਗੈਰਾ ਤਾਂ ਬਹੁਤ ਆ ਜੀ ਇੱਥੇ, ਇਹ ਤਾਂ ਤੁਹਾਨੂੰ ਕਈ ਵਾਰ ਦਿਨ ਵੇਲੇ ਵੀ ਆ ਰਸਤੇ ਕ੍ਰੋਸ ਕਰਦੇ ਆ ਟੱਕਰ ਜਾਣਗੇ। ਸ਼ਾਮ ਨੂੰ ਤਾਂ ਤੁਸੀਂ ਦੇਖੋਗੇ ਇੱਥੇ ਡਾਰਾਂ ਦੀਆਂ ਡਾਰਾਂ ਹੁੰਦੀਆਂ ਆਲੇ ਦੁਆਲੇ, ਕਿਉਂਕਿ ਸੰਘਣੇ ਜੰਗਲ ਆ ਕਾਫੀ ਇੱਧਰ। ਆਹ ਦੇਖ ਲਓ ਕਿੰਨੇ ਵਧੀਆ ਵਿਊ ਆ। ਇਹ ਲੱਗਦਾ ਕਿਤੇ ਹੁਸ਼ਿਆਰਪੁਰ ਸਾਡੇ ਪੰਜਾਬ ਦਾ। ਆਹ ਲਓ ਅਸੀਂ ਬਿਲਕੁਲ ਨਜ਼ਦੀਕ ਆ ਗਏ ਹਾਂ ਸਲੇਰਨ ਡੈਮ ਦੇ। ਆਹ ਲਓ ਜੀ ਡੈਮ ਨੂੰ ਐਂਟਰੀ ਲੱਗੇ ਅਸੀਂ ਕੱਲ੍ਹ। ਆਹ ਲਓ ਜੀ ਦੇਖ ਲਓ ਬਿਲਕੁਲ ਅੰਦਰ ਆ ਗਏ ਅਸੀਂ ਡੈਮ ਦੇ। ਦੇਖੋ ਕਿੰਨਾ ਵਧੀਆ ਵਿਊ ਆਲੇ ਦੁਆਲੇ, ਬੈਠਣ ਵਾਸਤੇ ਵੀ ਕਾਫੀ ਵਧੀਆ ਜਗ੍ਹਾ ਆ ਇੱਥੇ। ਅਤੇ ਆਲੇ ਦੁਆਲੇ ਦਾ ਵਿਊ ਡੈਮ ਦਾ, ਅਤੇ ਧੁੰਦ ਆ ਜੀ ਕਾਫੀ ਪਈ ਆ, ਧੁੰਦ ਕਰਕੇ ਦੇਖੋ ਪੂਰਾ ਵਿਊ ਨਜ਼ਰ ਨਹੀਂ ਆਉਂਦਾ ਪਿਆ। ਅਤੇ ਮੈਂ ਜ਼ੂਮ ਵੀ ਕਰਕੇ ਤੁਹਾਨੂੰ ਦਿਖਾ ਦਿੰਦਾ ਇੱਕ ਵਾਰ। ਆਹ ਦੇਖ ਲਓ ਮੈਂ ਜ਼ੂਮ ਵੀ ਕੀਤਾ ਅਤੇ ਲੇਕਿਨ ਧੁੰਦ ਕਰਕੇ ਨਾ ਇੰਨਾ ਕਲੀਅਰ ਨਹੀਂ ਨਜ਼ਰ ਆ ਰਿਹਾ ਆਲੇ ਦਾ, ਲੇਕਿਨ ਜੇ ਦੇਖਣਾ ਹੋਵੇ ਬਾਕੀ ਡੈਮਾਂ ਨਾਲੋਂ ਨਾ ਇੱਥੇ ਦਾ ਜਿਹੜਾ ਵਿਊ ਆ ਬਹੁਤ ਪਿਆਰਾ ਵਿਊ ਆ। ਡੈਮ ਵੀ ਬਹੁਤ ਪਿਆਰਾ ਆ ਕਿਉਂਕਿ ਇੱਥੇ ਕਾਫੀ ਸਾਫ਼ ਸਫਾਈ ਵੀ ਬਾਕੀ ਡੈਮਾਂ ਨਾਲੋਂ ਕਾਫੀ ਆ। ਅਤੇ ਮੈਂ ਤੁਹਾਨੂੰ ਇੱਕ ਵਾਰ ਆਲੇ ਦੁਆਲੇ ਦਾ ਸਾਰਾ ਵਿਊ ਦਿਖਾ ਦਿੰਦਾ। ਆਹ ਦੇਖੋ ਕਿੰਨਾ ਵਧੀਆ ਬੈਠਣ ਨੂੰ ਬਣੀ ਹੋਈ ਆ ਗਰਾਊਂਡ ਇੱਥੇ, ਇਹਦੀ ਬਿਲਕੁਲ ਬੈਕ ਸਾਈਡ 'ਤੇ ਕਿੱਦਾਂ ਦੇ ਹਿੱਲ ਆ ਤੁਸੀਂ ਮੰਨਣਾ, ਬਹੁਤ ਸੰਘਣਾ ਜੰਗਲ ਆ ਜਿਹਦਾ ਤੁਹਾਨੂੰ ਮੈਂ ਪਹਿਲਾਂ ਦੱਸਿਆ। ਆਹ ਦੇਖੋ ਜੀ ਕਿੰਨਾ ਵਧੀਆ ਵਿਊ ਆ। ਅਤੇ ਆਹ ਆਮਲੇ ਦੇ ਆ ਸਾਰੇ ਦਰਖਤ, ਅਤੇ ਆਮਲਾ ਐਨ ਪੱਕਾ ਪਿਆ ਐਨ ਦੇਖੋ ਆਮਲੇ ਦਾ ਰੰਗ ਪੱਕ ਕੇ ਐਨ ਦੇਖੋ ਕਿਸ ਕਲਰ ਦਾ ਹੋ ਗਿਆ ਆਮਲਾ। ਇਹ ਦੇਸੀ ਆਮਲਾ ਆ ਸਾਰਾ, ਐਨ ਭਰੇ ਪਏ ਦਰਖਤ ਐਨ ਤੁਸੀਂ ਆਹ ਦੇਖੋ ਸਾਰੇ ਆਮਲੇ ਦੇ ਦਰਖਤ ਆ। ਅਤੇ ਮਤਲਬ ਤੁਹਾਨੂੰ ਬਹੁਤ ਮਿਲਣਗੇ ਇੱਥੇ ਜਦੋਂ ਤੁਸੀਂ ਆਓਗੇ, ਆਮਲੇ ਦੇ ਦਰਖਤ ਹੀ ਦਰਖਤ ਆ। ਆਹ ਦੇਖੋ ਅਸੀਂ ਡੈਮ ਦੇ ਬਿਲਕੁਲ ਬੈਕ ਸਾਈਡ 'ਤੇ ਆਏ ਹਾਂ। ਆਹ ਦੇਖੋ ਹਾਈਟ ਤੋਂ ਉੱਪਰ ਥੱਲੇ ਦੀ, ਕਿਉਂਕਿ ਉੱਥੇ ਧੁੰਦ ਬਹੁਤ ਸੀ, ਇੰਨੀ ਨਜ਼ਦੀਕ ਤੁਹਾਨੂੰ ਦਿਖਾ ਨਹੀਂ ਹੋਇਆ ਡੈਮ ਧੁੰਦ ਕਰਕੇ। ਅਤੇ ਇਸੇ ਕਰਕੇ ਮੈਂ ਵੀਡੀਓ ਵੀ ਮੇਰੀ ਥੋੜ੍ਹੀਆਂ ਤੁਸੀਂ ਦੇਖਿਆ 4-5 ਦਿਨ ਤੋਂ ਆ ਨਹੀਂ ਰਹੀਆਂ, ਕਿਉਂਕਿ ਧੁੰਦ ਬਹੁਤ ਪੈ ਰਹੀ ਹੈ ਇੱਥੇ ਆਲੇ ਦੁਆਲੇ, ਤਾਂ ਉਹ ਵੀਡੀਓ ਕਲੀਅਰ ਨਹੀਂ ਆਉਂਦੀ ਇੰਨੀ, ਨਾ ਕੁਛ ਵਧੀਆ ਬਣਦਾ ਆਲੇ ਦੁਆਲੇ ਦਾ ਵਿਊ। ਅਤੇ ਚਲੋ ਫਿਰ ਵੀ ਅੱਜ ਹੋਇਆ ਕਿ ਤੁਹਾਨੂੰ ਦਿਖਾਈਏ ਡੈਮ। ਆਹ ਦੇਖੋ ਹੁਣ ਮੈਂ ਬਿਲਕੁਲ ਬੈਕ ਸਾਈਡ 'ਤੇ ਆਏ ਹਾਂ ਅਸੀਂ ਜੰਗਲ ਨੂੰ ਟਰੈਕ ਕਰਕੇ, ਅਤੇ ਮੈਂ ਕਿਹਾ ਚਲੋ ਤੁਹਾਨੂੰ ਵਿੱਚ ਜਾ ਕੇ ਦਿਖਾਈਏ ਸਲੇਰਨ ਡੈਮ। ਆਹ ਦੇਖ ਲਓ ਕਿੰਨਾ ਵਧੀਆ ਵਿਊ ਆ।
और देखो तुसी आप जूम कर लगा मैं तो आ देखो आ सारे टापू आ जिने आ देखो बखरे बखरे आ देखो टापू मतलब तुसी देखना कि जंगली जंगल आले दुआले बिल्कुल है ना कितना वधिया व्यू आ डैम का बहुत प्यारा डैम आ जिहदा तुहानूं मैं पहला दस्या है तो इहदा एक जिन्ने भी हुशियारपुर के डैम आ उहनां दे विच इहदा नाम आउंदा आ सलेरन डैम जिहदा पहला भी दस चुके हां तुहानूं मैं तो टापू देख लो किन्ने वधिया वधिया टापू आ तो इन्हां तक भी पहुँचिया जा सकदा ट्रैक करना पैंदा जंगल दे विच जे तुसी चाहुंदे हो देखो सामने किन्ना वधिया टापू आ तो ट्रैक करके सानूं जाना पएगा इत्थे तक भी जे किसी ने भरा ने आना आ तां उह आ गए ट्रैक करके इन्हां तक पहुँच सकदा आ। लो जी तुहानूं सलेरन डैम दिखाता बहुत प्यारा डैम है जी ये तुसी आओगे आले दुआले का जिहड़ा एरिया भी आ फॉरैसट एरिया वह भी बहुत संघना तो बहुत प्यारा आ संडे वाले दिन इतने बहुत रश हों फैमलिया ही फैमलिया होंदिया आ पिकनिक मना वास्ते इतने आते हैं तो तुम एक बार जरूर आओ इतें तो हूँ असी तुम मिलोंगे जी नवी वीडियो तो नवे ब्लॉग के नाल एक मेरी तुम सारे रिक्वेस्ट वा भरा भैनों कि साड़ी वीडियो में प्लीज़ वधिया लगे तो लाइक तो शेयर जरूर कर दिया करो उस बहुत मोटीवेशन मिलती है। थैंक यू।